नो डाउट ए रिस्की सब्जेक्ट आ, हॉरर फिल्म आ, एक लिमिटेड ऑडियंस हुंदी हॉरर फिल्मां दी, है ना, और प्लस पंजाबी आ, बिल्कुल पहली पंजाबी हॉरर मूवी आ, जिवें सावन ने कहा एक एक्टर नूं बहुत कुछ सोचना पैंदा कि मेरी इमेज ना जाऊगा नहीं जाऊगा, बट फिर जे इन्ना ज्यादा सोचना पे फिर डिफरेंट काम नहीं होगा। एटलीस्ट सानूं ये तां कहूगा कि यार इन्हां ने ट्राई कीता सी, इन्हां ने बिल्कुल सही गल है, बहुत बढ़िया गल है, फर्स्ट इनिशिएटिव लिया सीगा कि यार कुछ तां डिफरेंट करिए। अच्छा तुहाडे तिन्नां चों कोई भूतां च कौन बिलीव करदा या करदा सी, और किस चीज तों तुहानूं सब तों ज्यादा डर लगदा हाले वी मानदे हो कि दरवाजा खड़के ते कोई हैगा? मैं तां गुड़िया देखण तों बाद ही डरी हां। मेरा मन्नना इह है जे किसी चीज दा जिक्र हुंदा आ साडे सयाणे भी कहिंदे आ जे चंगा ते बुरा भी होणा, मैनू यह लगता कि, और मैं परसनली भी एक बार, बट एक बार ही की हुई चीज पैरानॉर्मल एक्सपीरियंस, बट वो मैं उदो दसवीं ग्यारहवीं सीगा, वो उस तो पहला भी नहीं कभी होया सी कुछ फील, उस तो बाद भी नहीं कभी होया। जो मैनू सुना रहे थे ना गौरव भाजी ते राहुल भाजी, तो जो सीन मुक्या मैं क्यों रुक फिल्म दान कहते क्या क्या हुआ अच्छा लगे, मैं क्या पाजी मेरे ना एग्जैक्टली सेम सारा कुछ होया यार, और वो गवाह भी आ मेरे यार, असी तीन जाने से ਇਹਨਾਂ ਨੂੰ ਇਕੱਠਿਆਂ ਨੂੰ ਸਹੀ ਚੀਜ਼ ਫੀਲ ਹੋਈ। I don't believe in this. I also believe in this. तो मैं मुझे लगता है कि अगर आप हो तो मैं आपको respect करती हूँ, मेरे को दिखना मत please। अच्छा। So I'm good that way. आप अपना घूमते रहो घर में कोई बात नहीं, पर मुझे पता नहीं लगना चाहिए आप मेरे घर में हो। किद्दां देख रहे सारे दर्शकों का मैं अभिषेक स्वागत करदा। वेल पंजाबी सिनेमा ऐसा सिनेमा बनता पाया जिसके बारे चर्चा हर किसी हुंदी पई है, हुण ही बनती भी है क्योंकि इन्ना ज्यादा एक्सपेरीमेंट हुंदा पाया। मेरे नाल गुड़िया फिल्म की स्टारकास्ट बैठी है, आरुषि जी, सावन उपवाली जी, युवराज भाजी। अच्छा जिन्ना प्यारा नाम है, जिन्ना सोहना नाम है, उन्नी डरावनी फिल्म है। फिल्म का नाम है गुड़िया और पहली हॉरर फिल्म है जो सिनेमाघर रिलीज होगी, पहली पंजाबी हॉरर फिल्म है। तो स्टार का साथ बैठी इन्होंने गलबात करा। पहला तो जी सारे सत श्रीकाल, की हाल चाल? सत श्रीकाल, बिलेटेड हैप्पी दिवाली सारे नु, और आप मैचिंग करके आए हैं। और दिवाली पहला दसो कि गई थी सारे की? दिवाली घैंट सी जी, सारी फैमिली इकट्ठे होए सी। एक्चुअली डैड दिल्ली होंदे आ, मैं जलंधर इत्थे मोहाली हुंदा आ, ते नवराज भाजी बॉम्बे हुंदे आ, ओ मेल घट ही हुंदा। सो साल च एक मौका तां हुंदा, हुण हुण ही होना चाहीदा जरूरी कि फैमिली इकट्ठे हो जाण। सो वधिया सी, इकट्ठियां फैमिली ने गुजारी दिवाली। और साडी मेरी बेटी मिजराब दी फर्स्ट दिवाली सी, होर भी स्पैशल सीगा। वाओ, वधिया गल जी। तुसीं दस्सो तुहाडी दिवाली किवें गई? ਵਧੀਆ ਸੀ, ਫੈਮਿਲੀ ਦੇ ਨਾਲ ਸੀ ਦੀਵਾਲੀ, ਬਹੁਤ ਵਧੀਆ ਰਹੀ। ਤੇ ਇੱਕ ਤਾਂ ਗੁੜੀਆ ਫਿਲਮ ਆ ਰਹੀ ਹੈ, ਸੋ ਹੋਰ ਜ਼ਿਆਦਾ ਵਧੀਆ ਫੈਮਿਲੀ ਨੂੰ ਲੱਗ ਰਿਹਾ, ਸੋ ਬਲੇਸਿੰਗਸ ਮਿਲੀਆਂ ਉਹਨਾਂ ਕੋਲ ਜਾ ਕੇ। ਚੰਗੀ ਗੱਲ ਹੈ। ਮਾਈ ਦੀਵਾਲੀ ਵਾਸ ਅ ਲਿਟਲ, ਮੇਰੀ ਤਬੀਅਤ ਠੀਕ ਨਹੀਂ ਸੀ, ਲੇਕਿਨ ਅਦਰਵਾਈਜ਼ ਮੇਰੀ ਬਹਿਣ ਵੀ ਅਭੀ ਦੋ ਤਿੰਨ ਮਹੀਨੇ ਪਹਿਲੇ ਬਾਹਰ ਪੜ੍ਹਨੇ ਗਈ ਹੈ, ਤੋ ਸਿਰਫ ਮੈਂ ਔਰ ਮੇਰੀ ਮਦਰ ਹੀ ਥੇ, ਤੋ ਫੈਮਿਲੀ ਪੂਰੀ ਨਹੀਂ ਥੀ, ਬਟ ਚਲੋ ਦੀਵਾਲੀ ਇਜ਼ ਆਲਵੇਜ਼ ਅ ਹੈਪੀ ਟਾਈਮ, ਇਟਸ ਮਾਈ ਫੇਵਰੇਟ ਫੈਸਟੀਵਲ। ਸਹੀ ਗੱਲ ਹੈ, ਸਾਰਿਆਂ ਨੂੰ ਸ਼ਾਇਦ ਇਸ ਲਈ ਚੰਗਾ ਲੱਗਦਾ ਕਿਉਂਕਿ ਆਪਾਂ ਇਕੱਠੇ ਹੋ ਜਾਂਦੇ ਹਾਂ, ਪਰ ਚਲੋ ਕੋਈ ਚੱਕਰ ਨਹੀਂ, ਕਦੀ ਨਾ ਕਦੀ ਮੇਲ ਹੋਣੇ ਆ, ਉਦੋਂ ਦੀਵਾਲੀਆਂ ਮਨਾਵਾਂਗੇ। ਗੁੜੀਆ 'ਤੇ ਆਵਾਂਗੇ, ਗੁੜੀਆ ਫਿਲਮ ਦੀ ਗੱਲ ਕਰੀਏ, ਜਿਵੇਂ ਕਿ ਮੈਂ ਜ਼ਿਕਰ ਕੀਤਾ ਕਿ ਪਹਿਲੀ ਪੰਜਾਬੀ ਹੋਰਰ ਫਿਲਮ ਹੈ ਜੋ ਥੀਏਟਰਸ 'ਤੇ ਰਿਲੀਜ਼ ਹੋ ਰਹੀ ਹੈ। ਜੋ ਤੁਹਾਨੂੰ ਸਾਰਿਆਂ ਨੂੰ ਸਕ੍ਰਿਪਟ ਮਿਲੀ, ਉਦੋਂ ਮਨ 'ਚ ਕੋਈ ਡਰ ਸੀ ਇੱਦਾਂ ਦਾ ਕਿ ਆਪਾਂ ਜੇ ਐਸਾ ਐਕਸਪੈਰੀਮੈਂਟ ਕਰਦੇ ਪਏ ਹਾਂ ਔਰ ਪਤਾ ਨਹੀਂ ਲੋਕ ਐਕਸੈਪਟ ਕਰਨ ਨਾ ਕਰਨ, ਕਰਨ ਨੂੰ ਬਹੁਤ ਜ਼ਿਆਦਾ ਐਕਸੈਪਟੈਂਸ ਵੀ ਮਿਲ ਸਕਦੀ ਆ, ਕੀ ਪਤਾ ਲੋਕ ਸ਼ਾਇਦ ਇਹਨੂੰ ਉਹ ਕਹਿ ਦੇਣ ਕਿ ਯਾਰ ਨਹੀਂ ਕਾਮੇਡੀ ਫਿਲਮ ਵੱਲ ਜ਼ਿਆਦਾ ਧਿਆਨ ਦਿਓ ਜਾਂ ਵਿਆਹ ਸ਼ਾਦੀ ਵਾਲੀ ਫਿਲਮ ਦਿਖਾਓ, ਫੈਮਿਲੀ ਓਰੀਐਂਟਿਡ ਫਿਲਮਸ ਦੇਖੋ, ਇਦਾਂ ਦੇ ਕੋਈ ਮਨ ਚ ਸੀ ਜਾਂ ਤੁਹਾਨੂੰ ਲੱਗਦਾ ਕਿ ਇਹਨੇ ਐਕਸਪੈਰੀਮੈਂਟ ਕਰਨਾ ਬਹੁਤ ਜ਼ਰੂਰੀ ਹੈ, ਕਰਨਾ ਚਾਹੀਦਾ? ਐਕਚੁਲੀ ਜਦੋਂ ਗੌਰਵ ਸੋਨੀ ਸਰ ਨੇ ਜਿਨ੍ਹਾਂ ਨੇ ਫਿਲਮ ਲਿਖੀ ਆ, ਸੋ ਜਦੋਂ ਸਟੋਰੀ ਮੇਰੇ ਕੋਲ ਲੈ ਕੇ ਆਏ ਐਂਡ ਕਰੈਕਟਰ ਜਦੋਂ ਮੈਨੂੰ ਦੱਸਿਆ ਗੁੜੀਆ ਦਾ, ਐਂਡ ਇਨ ਨੋ ਡਾਊਟ ਕਿਤੇ ਨਾ ਕਿਤੇ ਇਹ ਇੱਕ ਰਿਸਕ ਆ ਮੇਰੇ ਲਈ, ਕਿਤੇ ਨਾ ਕਿਤੇ ਕਿਸੇ ਵੀ ਐਕਟਰੈਸ ਲਈ ਇਸ ਕਰੈਕਟਰ ਨੂੰ ਅਪਣਾਉਣਾ, ਅਤੇ ਬਟ ਮੈਨੂੰ ਇਹ ਲੱਗਦਾ ਕਿ ਜੇ ਤੁਸੀਂ ਆਪਣੇ ਆਪ ਨੂੰ ਇਹ ਸਮਝਦੇ ਹੋ ਕਿ ਤੁਸੀਂ ਅਗਾਂਹ ਵਰਸਟਾਈਲ ਹੋਣਾ ਆ, ਤੁਸੀਂ ਆਪਣਾ ਡਿਫਰੈਂਟ ਡਿਫਰੈਂਟ ਕਰੈਕਟਰ ਕਰਨਾ, ਅਤੇ ਉਹ ਤੁਹਾਨੂੰ ਐਕਸੈਪਟ ਵੀ ਕਰਨਾ ਪੈਂਦਾ ਆ। ਸੋ ਜਦੋਂ ਮੈਨੂੰ ਮੈਂ ਤਾਂ ਪਹਿਲਾਂ ਤਾਂ ਸਰਪ੍ਰਾਈਜ਼ਡ ਪ੍ਰੋਪਰ ਹੋਈ ਕਿ ਇਹ ਕਿਵੇਂ, ਮਤਲਬ ਕਿ ਕਿਵੇਂ ਪੋਸੀਬਲ ਆ ਕਿ ਮਤਲਬ ਹੋਰਰ ਫਿਲਮ ਔਰ ਫਿਲਮ ਦੇ ਵਿੱਚ ਮੈਨੂੰ ਇਹ ਕਰੈਕਟਰ ਕਰਨ ਨੂੰ ਮਿਲਿਆ, ਐਂਡ ਮੇਰੇ ਸਭ ਤੋਂ ਪਹਿਲਾਂ ਇੱਕ ਕੁਐਸਚਨ ਉਹਨਾਂ ਨੂੰ ਇਹੀ ਸੀਗਾ ਕਿ ਮੈਂ ਹੀ ਕਿਉਂ ਤੇ ਵਾਏ ਮੈਂ ਭੂਤ ਲੱਗਦੀ ਹਾਂ, ਭੂਤ ਲੱਗਦੀ ਹਾਂ ਨਹੀਂ, ਬਟ ਉਹ ਕੁਛ ਚੀਜ਼ਾਂ ਸੀਗੇ ਉਹਦੇ ਜੈਸਚਰ ਇੱਦਾਂ ਦੇ ਸੀਗੇ ਜੋ ਇਹਨਾਂ ਨੂੰ ਲੱਗਿਆ ਕਿ ਮੈਂ ਕਰ ਸਕਦੀ ਹਾਂ, ਸੋ ਆਈ ਫੀਲ ਵੈਰੀ ਬਲੈਸਡ। ਮੈਂ ਬਹੁਤ ਥੈਂਕਫੁਲ ਹਾਂ ਪੂਰੀ ਟੀਮ ਦਾ, ਰਾਹੁਲ ਸਰ ਦਾ, ਗਾਰਗੀ ਮੈਮ ਦਾ, ਕਿ ਤੁਸੀਂ ਇਹ ਮੌਕਾ ਦਿੱਤਾ ਇਸ ਕਰੈਕਟਰ ਨੂੰ ਕਰਨ ਲਈ, ਇਸ ਫਿਲਮ ਦਾ ਪਾਰਟ ਬਣਨ ਲਈ। ਸੋ ਇਹ ਇੱਦਾਂ ਦੇ ਐਕਸਪੈਰੀਮੈਂਟ ਹੈ ਜਿਹੜੇ ਹੁੰਦੇ ਰਹਿਣੇ ਚਾਹੀਦੇ, ਔਰ ਇੱਦਾਂ ਦੇ ਰਿਸਕ ਅਗਰ ਕੋਈ ਤੇ ਉਠਾਊਗਾ ਹੀ ਨਾ, ਤੇ ਇੱਕ ਵਾਰ ਤੇ ਕੋਈ ਸ਼ੁਰੂਆਤ ਕਰੂਗਾ ਹੀ। ਐਂਡ ਆਈ ਥਿੰਕ ਕਿ ਹਮਾਰੀ ਆਡੀਅੰਸ ਵੀ ਇਤਨੀ ਇੰਟੈਲੀਜੈਂਟ ਹੋ ਗਈ ਹੈ, ਆਡੀਅੰਸ ਕੋ ਸਿਰਫ
शादी और लड्डू जलेबियां नहीं चाहिए, मतलब दे वॉन्ट टू सी मोर, दे वॉन्ट टू यू नो. अगर हम एक्सपेरिमेंट, आई थिंक हम डर के एक्सपेरिमेंट नहीं करते हैं, लेकिन ऑडियंस उतना एक्सेप्टिंग है, सो आई थिंक वी शुड एक्सपेरिमेंट मोर. ओके, बहुत जिम्मेवारी वाला रोल है वैसे, मैं तुम्हें कहना सी. युवराज पाजी, तुम्हारा की टेक है देते, और इन्हें तुम चूजी हो फिल्म सुन लैके स्क्रिप्ट च की देखते हो कि आ चीज होनी चाहिए फिर मैं फिल्म करूंगा, या किवें रैंडमली सिलेक्ट कर दियो चीजां नू? नहीं, मैं सब तो पहला कोई भी फिल्म चूज करने तो पहला वाइब ते जाना. ओके, मैं आम अ पर्सन ऑफ वाइब है ना, पर मैनू 2 करोड़ भी दवे कोई, बट जे वाइब नहीं मैच हो रही, वो बंदा ही नहीं समझ आ रहा मैनू, मैं काम नहीं कर सकता. ओके, सो टाइम मैं घट काम करदा, एंड प्लस सानू मैं अक्सर कमेंट्स जियां इदा पढ़दा रहना कि कुछ नवा भी करो यार, कुछ डिफरेंट करो, कुछ अलग भी करो प्लीज, है ना, ब्रिंग समथिंग न्यू. ते लकीली मेरे झोली से आई वह फिल्म, मैं चाहता भी सीगा कि यार करना था, मैं चाहता सी डिफरेंट के यार कुछ जो ऑलरेडी मोनोटनस या रेगुलर कर रहा मैं उस तो डिफरेंट कुछ करा. तो लकीली जिमें मैं क्या, मेरे को फिल्म आ गई, राहुल भाजी आए, गौरव भाजी आए, उन्होंने मैं सुनाई, मैंने लगा यार हाँ ये कुछ डिफरेंट सोच रहे हैं पंजाबी इंडस्ट्री लिए, है ना, साड़ी इंडस्ट्री लिए एटलीस्ट एक स्टैप तो लीए. नो डाउट ये रिस्की सब्जेक्ट आ, हॉरर फिल्म आ, एक लिमिटेड ऑडियंस होंगी हॉरर फिल्मों की, है ना, और प्लस पंजाबी आ, बिल्कुल पहली पंजाबी हॉरर मूवी आ. जिमें सावन ने कहा एक एक्टर नू बहुत कुछ सोचना पैंदा कि मेरी इमेज ना जाऊगा नहीं जाऊगा, बट फिर जे इन्ना ज्यादा सोचना पे फिर डिफरेंट काम नहीं होगा, फिर वही फिर तो बोरिंग हो जाएगा, मतलब लाइन तो थोड़ा इंग्लैंड जाके शूट कर लो, मतलब जड़ी एक लाइन ना तो थोड़ा सा डिफरेंट होना चाहिए. और कल जो चर्चा होगी ना सिनेमा दी, पंजाब दे सिनेमा दी, और ਤੁਹਾਡੇ ਤਿੰਨਾਂ ਦਾ ਨਾਮ ਆਊਗਾ ਕਿ ਐਟਲੀਸਟ ਸਾਨੂੰ ਇਹ ਤਾਂ ਕਹੂਗਾ ਕਿ ਯਾਰ ਇਹਨਾਂ ਨੇ ਟਰਾਈ ਕੀਤਾ ਸੀ, ਇਹਨਾਂ ਨੇ ਬਿਲਕੁਲ ਸਹੀ ਗੱਲ ਹੈ, ਬਹੁਤ ਵਧੀਆ ਗੱਲ, ਫਰਸਟ ਇਨੀਸ਼ੀਏਟਿਵ ਲਿਆ ਸੀਗਾ ਕਿ ਯਾਰ ਕੁਝ ਤਾਂ ਡਿਫਰੈਂਟ ਕਰੀਏ. ਐਂਡ ਸਾਡੇ ਨਾਲੋਂ ਵੀ ਜ਼ਿਆਦਾ ਵੱਡਾ ਥੈਂਕਸ ਸਾਡੇ ਪ੍ਰੋਡਿਊਸਰ ਡਾਇਰੈਕਟਰ ਜਿਹੜੇ ਨੇ ਰਾਹੁਲ ਭਾਜੀ और गौरव भाजी जिन्होंने स्क्रिप्ट लिखी, सोचा स्पेशली राहुल भाजी. भाजी देखो आप, मैं कभी कभी गल करता, आप जो कपड़े भी लेने कोई चीज लेने 10,000 रुपया भी किसी चीज से लाने सोचते हैं कितनी बारी लैन तो पहला कि यार पैसे वर्थ है मेरे वापस आ, मतलब जो मैं चीज पाई है वह देखे यार मैं कोई चीज ले रहा मैं रिटर्न आऊगा कि नहीं. बट इतने उन्होंने पता चीज रिस्की सब्जेक्ट आ, पता नहीं चलना नहीं चलना, लोग एक्सैप्ट करूंगे नहीं करूंगे. ਜਿਵੇਂ ਮੈਂ ਅੱਗੇ ਕਿਹਾ ਕਿ ਬਾਹਰ ਜਾ ਕੇ ਕਿਸੇ ਵੀ ਕੰਟਰੀ ਸਬਸਿਡੀ ਲੈ ਕੇ ਬਹੁਤ ਈਜ਼ੀ ਆ, ਉੱਥੇ ਕਵਰ ਹੋ ਜਾਂਦਾ ਸਾਰਾ ਪੈਸਾ, ਹੈ ਨਾ, ਕਿ ਚਲੋ ਕੋਈ ਨਹੀਂ ਇੱਕ ਪ੍ਰੋਡਿਊਸਰ ਸੇਫ ਆ. ਬਟ ਇੱਥੇ ਅਗਲੇ ਦਾ ਪੈਸ਼ਨ ਸੀਗਾ ਕਿ ਚਲੋ ਕੋਈ ਨਹੀਂ ਯਾਰ, ਮਤਲਬ ਰੀਅਲੀ ਪਤਾ ਲੱਗ ਰਿਹਾ ਕਿ ਪੈਸ਼ਨ ਆ ਉਹਨਾਂ ਦਾ ਹਾਰਰ ਫਿਲਮਸ ਤੇ, ਤਾਂ ਉਹਨਾਂ ਨੇ ਉਹਦੇ ਤੇ ਪੈਸਾ ਲਾਇਆ. ਐਂਡ ਮੋਰ ਓਵਰ ਹੀ ਇਜ਼ ਨਾਟ ਫਰੋਮ ਪੰਜਾਬ, ਜਿਹੜੇ ਸਾਡੇ ਪ੍ਰੋਡਿਊਸਰ ਨੇ ਔਰ ਡਾਇਰੈਕਟਰ ਸਾਹਿਬ ਨੇ MP ਤੋਂ ਨੇ, ਹੈ ਨਾ, ਮੱਧ ਪ੍ਰਦੇਸ਼ ਤੋਂ ਨੇ, ਤੇ ਉਹਨਾਂ ਨੂੰ ਇੰਨਾ ਪੈਸ਼ਨ ਇੱਕ ਤਾਂ ਫਿਲਮਾਂ ਦੇ ਪ੍ਰਤੀ ਔਰ ਪਲੱਸ ਪੰਜਾਬੀ ਫਿਲਮਾਂ ਲਈ, ਉਹ ਮੈਨੂੰ ਬੜੀ ਖੁਸ਼ੀ ਹੋਈ. ਉਹ ਮੈਂ ਹਮੇਸ਼ਾ ਭਾਜੀ ਦਾ ਹਰ ਇੰਟਰਵਿਊ 'ਚ ਔਰ ਉੱਦਾਂ ਵੀ ਪਰਸਨਲੀ ਵੀ ਹਮੇਸ਼ਾ ਥੈਂਕਸ ਕਰਦਾ ਰਹਿੰਦਾ ਕਿ ਭਾਜੀ ਤੁਸੀਂ ਯਾਰ ਐਟਲੀਸਟ ਡਿਫਰੈਂਟ ਸੋਚਿਆ ਤੇ ਆ. ਔਰ ਆਈ ਥਿੰਕ ਅਦਰਵਾਈਜ਼ ਵੀ ਜਬ ਪ੍ਰੋਡਿਊਸਰ ਨੇ ਆਪਣਾ ਪੈਸਾ ਲਗਾਇਆ, ਆਪਣਾ ਐਫਰਟ ਲਗਾਇਆ ਇੱਕ ਚੀਜ਼ ਕੇ ਉੱਪਰ, ਜਾਂ ਉਨਕਾ ਇੱਕ ਵਿਜ਼ਨ ਥਾ ਕਿਸੇ ਚੀਜ਼ ਕੋ ਲੈ ਕੇ, ਬਟ ਦਿਸ ਇਜ਼ ਵਾਟ ਮਾਈ ਫੀਲਿੰਗ ਇਜ਼ ਕਿ ਜਿਤਨਾ ਕੁ ਉਹਨਾਂ ਨੇ ਵੀ ਐਕਸਪੈਕਟ ਕੀਆ ਥਾ, ਹਮ ਲੋਗੋ ਕਾ ਜੋ ਆਊਟਪੁੱਟ ਥਾ, ਜੋ ਪ੍ਰੋਡਕਟ ਥਾ, ਵੋ ਉਸਸੇ ਬਹੁਤ ਜ਼ਿਆਦਾ बढ़िया बना है. तो आई थिंक दैट ऑल्सो मोटिवेट्स द प्रोड्यूसर, एंड उनको भी मतलब फिर लगता है कि फिर वो अपनी सारी जान लगा देता है उसको, यू नो, बढ़िया और बेटर बनाने में. और ਤੁਹਾਡੇ ਤਿੰਨਾ ਜੋ बहुत ਵਧੀਆ ਗੱਲ ਹੈ, ਟ੍ਰੇਲਰ ਤੋਂ ਵੀ ਪਤਾ ਲੱਗਦਾ ਪਿਆ ਕਿ ਐਫਰਟਸ ਲੱਗੇ ਨੇ, ਔਰ ਕਲੀ ਕਲੀ ਚੀਜ਼ ਤੋਂ ਮਤਲਬ ਜਦੋਂ ਆਪਾਂ ਥੀਏਟਰ 'ਚ ਖਾਸ ਕਰਕੇ ਦੇਖਦੇ ਨਾ, ਔਰ ਡਰ ਲੱਗਦਾ. ਵੈਸੇ ਤੁਹਾਡੇ ਤਿੰਨਾ 'ਚੋਂ ਕੋਈ ਭੂਤਾਂ 'ਚ ਕੌਣ ਬਿਲੀਵ ਕਰਦਾ ਜਾਂ ਕਰਦਾ ਸੀ, ਔਰ ਕਿਸ ਚੀਜ਼ ਤੋਂ ਤੁਹਾਨੂੰ ਸਾਰਾ ਸਭ ਤੋਂ ਜ਼ਿਆਦਾ ਡਰ ਲੱਗਦਾ ਹਾਲੇ ਵੀ? ਦਸਵੀਂ 11ਵੀਂ ਸੀਗਾ, ਉਹ ਉਸ ਤੋਂ ਪਹਿਲਾਂ ਵੀ ਨੀ ਕਦੀ ਹੋਇਆ ਸੀ ਕੁਛ ਫੀਲ, ਉਸ ਤੋਂ ਬਾਅਦ ਵੀ ਨੀ ਕਦੀ ਹੋਇਆ. ਗੌਰਵ ਭਾਜੀ ਤੇ ਰਾਹੁਲ ਭਾਜੀ ਤੇ ਉਹ ਜਦੋਂ ਸੀਨ ਮੁੱਕਿਆ ਮੈਂ ਕਿਹਾ ਰੁਕ ਜਾ ਫਿਲਮ ਡਨ ਆ, ਕਹਿੰਦੇ ਕਿਆ ਕਿਆ ਹੋਇਆ, ਅੱਛਾ ਲੱਗਾ. ਮੈਂ ਕਿਹਾ ਭਾਜੀ ਮੇਰੇ ਨਾਲ ਐਗਜੈਕਟਲੀ ਸੇਮ ਸਾਰਾ ਕੁਛ ਹੋਇਆ ਯਾਰ, ਔਰ ਉਹਦੇ ਗਵਾਹ ਵੀ ਆ ਮੇਰੇ ਯਾਰ, ਅਸੀਂ 3 ਜਾਣੇ ਸੀਗੇ, ਤਿੰਨਾਂ ਨੂੰ ਇਕੱਠਿਆਂ ਨੂੰ ਸੇਮ ਚੀਜ਼ ਫੀਲ ਹੋਈ ਸੀਗੀ. ਤੇ ਮੈਂ ਕਿਹਾ ਮੇਰੇ ਨਾਲ ਹੋਇਆ,
ਇਸ ਤੋਂ ਪਹਿਲਾਂ ਆਪਾਂ ਅੱਗੇ ਵਧੀਆ ਤੁਸੀਂ ਚੈੱਕ ਫੜਾਓ ਮੈਨੂੰ ਜਲਦੀ ਆਈ ਆਫ ਕੋਰਸ ਡਰ ਤੋਂ ऐसा दुनिया में कोई इंसान नहीं होगा जिसको थोड़ा डर नहीं लगता है कि जब खाली घर में आवाज आने लग जाती है ठीक है ना लेकिन मुझे हाँ ऑफ कोर्स अब जैसे मैं अकेले रहती हूँ तो कभी आई डोंट बिलीव इन दिस आई ऑल्सो बिलीव इन दिस तो मैं मुझे लगता है कि अगर आप हो तो मैं आपको रिस्पेक्ट करती हूँ मेरे को दिखना मत प्लीज अच्छा सो आई एम गुड दैट वे आप अपना घूमते रहो घर में कोई बात नहीं पर मुझे पता नहीं लगना चाहिए आप मेरे घर में हो इट्स लाइक दैट ਤੁਸੀਂ ਬਿਲੀਵ ਕਰਦੇ ਹੋ ਜਾਂ ਕੁਝ ਇਦਾਂ ਦਾ ਐਕਸਪੀਰੀਅੰਸ ਹੋਇਆ ਤੁਹਾਡੇ ਨਾਲ ਐਕਚੁਅਲੀ ਮੈਂ ਪਹਿਲਾਂ ਹੀ ਬੋਲਤਾ ਸੀਗਾ ਕਿ ਮੈਂ ਪਹਿਲਾਂ ਮੈਨੂੰ ਇਦਾਂ ਕੁਝ ਵੀ ਡਰ ਨਹੀਂ ਲੱਗਦਾ ਸੀ ਕਿਉਂਕਿ ਮੈਨੂੰ ਖੁਦ ਹੋਰਰ ਫਿਲਮਾਂ ਪਸੰਦ ਆ ਬਹੁਤ ਜ਼ਿਆਦਾ ਸੋ ਮੈਂ ਬਹੁਤ ਮਜ਼ੇ ਨਾਲ ਕੱਲੀ ਬੈਠ ਕੇ ਹਨੇਰੇ 'ਚ ਬੈਠ ਕੇ ਔਰ ਪੌਪਕੋਰਨਸ ਲੈ ਕੇ ਕੱਲੀ ਦੇਖਦੀ ਹਾਂ ਈਵਨ ਘਰੇ ਵੀ ਹੋਵਾਂ ਨੈਟਫਲਿਕਸ 'ਤੇ ਵੀ ਸੋ ਗੁੜੀਆ ਕਰਨ ਤੋਂ ਬਾਅਦ ਮੈਨੂੰ ਕਿਤੇ ਨਾ ਕਿਤੇ ਸ਼ੀਸ਼ਾ ਦੇਖਣਾ ਕਿਤੇ ਡਬਲ ਡਬਲ ਕਦੇ ਕਦੇ ਚਿਹਰਾ ਆਉਂਦਾ ਤਾਂ ਨਹੀਂ ਬਟ ਵੈਨ ਇਟ ਕਮਸ ਟੂ ਦਿਸ hats off to her ke 2.5 ghante matlab I have always said that jitna mushkil for her to sit and do the makeup matlab hamara jitna inka makeup tha I think hum logo ka usse 2% hoga lekin wo 2% lagane aur utarne mein hum itne pagal ho jate the and usko 2 ghante lagane mein 2 ghante utarne mein bahut patience hai it takes a lot of patience sare matlab ke pack up karke like ਹਨਾ ਚਲੇ ਜਾਂਦੇ ਸੀ ਉਹ ਜਿਹੜਾ ਉੱਥੇ ਸਬਰ ਆ ਨਾ 1.5 ਘੰਟੇ ਦਾ ਇਟ ਵਾਸ ਲਾਈਕ ਮੈਂ ਲਾਦਾ ਪਰ ਉਹ ਲਾ ਨਹੀਂ ਸਕਦੇ ਕਰਾਣਾ ਵੀ ਪੇਸ਼ੈਂਸ ਬਹੁਤ ਚਾਹੀਏ ਯਾਰ ਬਿਲਕੁਲ ਸਹੀ ਗੱਲ ਹੈ ਤੋ ਜਦੋਂ ਤੁਸੀਂ ਮੇਕਅਪ ਜਾਂ ਹੁੰਦਾ ਪੈਸੇ ਤੁਹਾਡੇ ਕਾਸਟਿਊਮ ਸਿਲੈਕਟ ਹੋਏ ਤੁਹਾਡਾ ਵਿੱਚ ਕੁਝ ਕ੍ਰੀਏਟਿਵ ਇਨਪੁਟ ਹੈਗਾ ਸੀ ਤੁਹਾਨੂੰ ਲੱਗਦਾ ਕਿ ਨਹੀਂ ਡਾਇਰੈਕਟਰ ਨੂੰ ਸਰੈਂਡਰ ਕਰਤਾ ਹੁਣ ਐਕਚੁਅਲੀ ਮੇਰੀ ਹਮੇਸ਼ਾ ਮੈਂ ਜੋ ਕ੍ਰੀਏਟਿਵ ਚੀਜ਼ਾਂ ਹੁੰਦੀਆਂ ਨੇ ਮੈਂ ਹਮੇਸ਼ਾ ਉਸ ਚੀਜ਼ ਨੂੰ ਐਪਰੀਸ਼ੀਏਟ ਕਰਦੀ ਹਾਂ ਬਟ ਇੱਕ ਮੇਰਾ ਪਰਸਨਲ ਨੇਚਰ ਆ ਮੈਂ ਹਮੇਸ਼ਾ ਇਨਵੋਲਵ ਰਹਿਣੀ ਆ ਮੈਂ ਆਪਣੀ ਰਾਏ ਜ਼ਰੂਰ ਦੇਣੀ ਆ ਕਿ ਸਰ ਹਮ ਇਸਕੋ ਐਸੇ ਕਰ ਲੇ ਤਾਂ ਕੈਸਾ ਲੱਗੇਗਾ ਪਰ ਇਹ ਨਹੀਂ ਕਿ ਸਰ ਆਪਾਂ ਐਵੇਂ ਹੀ ਕਰੀਏ ਸੋ ਮੇਰੀ ਪਰਸਨਲ ਇਨਵੋਲਵਮੈਂਟ ਹਮੇਸ਼ਾ ਆਪਣੇ ਕਿਸੇ ਵੀ ਕੰਮ ਲਈ ਹਮੇਸ਼ਾ ਨਾਲ ਰਹਿੰਦੀ ਹੈ ਸੋ ਜਦੋਂ ਮੇਰੇ ਲਈ ਮੇਰੇ ਸਾਹਮਣੇ ਪੂਰੀ ਲੁੱਕ ਗੁੜੀਆ ਦੀ ਡਿਜ਼ਾਈਨ ਹੋ ਕੇ ਆਈ ਇੰਨੀ ਕੁ ਜ਼ਿਆਦਾ ਪਰਫੈਕਟ ਸੀ ਕਿ ਮੇਰੇ ਕੋਈ ਪੁਆਇੰਟ ਹੀ ਨਹੀਂ ਸੀ ਕਹਿਣ ਦਾ ਆਈ ਵਾਸ ਲਾਈਕ ਵਾਓ ਜਸਟ ਵਾਓ ਮੈਂ ਕਦੋਂ ਪਾ ਰਹੀ ਹਾਂ ਸੋ ਬਿਊਟੀਫੁਲ ਸੋ ਐਲੀਗੈਂਟ ਜਸਟ ਲੁਕਿੰਗ ਲਾਈਕ ਅ ਵਾਓ ਹਾਂ ਸਹੀ ਗੱਲ ਔਰ ਜਦੋਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਿਆ ਜਾਂ ਪਹਿਲੀ ਸੈਲਫੀ ਜਾਂ ਫੋਟੋ ਕਲਿੱਕ ਕਰਕੇ ਫੈਮਿਲੀ ਨੂੰ ਕਿਸੇ ਨੂੰ ਭੇਜੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਹੋਵੇ ਕਿ ਅਸੀਂ ਤੇ ਡਰ ਗਏ ਆ ਅਸੀਂ ਪਛਾਣਿਆ ਨਹੀਂ ਤੈਨੂੰ ਕੁਝ ਇਦਾਂ ਦਾ ਰਿਵਿਊ ਮਿਲਿਆ ਤੁਹਾਨੂੰ ਜਿੱਦਣ ਸਾਡਾ ਲੁੱਕ ਟੈਸਟ ਸੀਗਾ ਉਦੋਂ ਤੇ ਯੁਵਰਾਜ ਅਰੁਸ਼ੀ ਤੁਸੀਂ ਤੇ ਨਹੀਂ ਦੇਖਿਆ ਨਾ ਮੈਨੂੰ ਉਦੋਂ ਪ੍ਰੋਡਿਊਸਰ ਸਰ ਸੀਗੇ ਸਾਡੇ ਹਨਾ ਰਾਹੁਲ ਸਰ ਗਾਰਗੀ ਮੈਮ ਸਾਰੀ ਪੂਰੀ ਟੀਮ ਸੀ ਡਾਇਰੈਕਸ਼ਨਲ ਪੂਰੀ ਟੀਮ ਸੀਗੀ ਬੰਬੇ ਤੋਂ ਮਧੂਰ ਜਿਹੜੇ ਮੇਰੇ ਮੇਕਅਪ ਆਰਟਿਸਟ ਨੇ ਉਹ ਆਏ ਸੀਗੇ ਉਹਨਾਂ ਨੇ ਲੁੱਕ ਟੈਸਟ ਕੀਤਾ ਗੌਰਵ ਸਰ ਸੀ ਸਾਰੇ ਸੀਗੇ ਅਸੀਂ ਜਦੋਂ ਇਹਨਾਂ ਨੇ ਮੇਰੀ ਲੁੱਕ ਪਹਿਲਾਂ ਤਾਂ ਚਲੋ ਠੀਕ ਹੈ ਨਾ ਵੀ ਲੱਗ ਰਿਹਾ ਹਲੇ ਠੀਕ ਹੈ ਮੈਂ ਮਜ਼ੇ ਨਾਲ ਦੇਖ ਰਹੀ ਹਾਂ ਜਦੋਂ ਮੈਂ ਸ਼ੀਸ਼ੇ 'ਚ ਆਪਣੀਆਂ ਮੀਨਸ ਆਈਜ਼ ਨੂੰ ਦੇਖਿਆ ਮੈਂ ਚੀਕਾਂ ਮਾਰੀਆਂ ਬਹੁਤ ਜ਼ੋਰ ਦੀ ਮੈਨੂੰ ਸਾਹ ਹੀ ਨਾ ਆਵੇ ਕਿ ਇਹ ਮੈਂ ਨਹੀਂ ਹਾਂ ਮਤਲਬ ਆਪਣੇ ਆਪ ਨੂੰ ਤੁਸੀਂ ਇੰਨਾ ਸਕੈਰੀ ਦੇਖਣਾ ਇਹ ਆਪਣੇ ਆਪ 'ਚ ਹੀ ਮਤਲਬ ਅਲੱਗ ਤਰ੍ਹਾਂ ਦੀ ਫੀਲਿੰਗ ਆ ਮੈਂ ਬਿਆਨ ਨਹੀਂ ਕਰ ਸਕਦੀ ਉਹਨੇ ਸ਼ਬਦਾਂ 'ਚ ਕਿਉਂ ਕੀ ਫੀਲ ਸੀ ਉਸ ਟਾਈਮ ਮਸਾਂ ਹੀ ਸਾਰਿਆਂ ਨੇ ਮਿਲ ਕੇ ਮੈਨੂੰ ਚੁੱਪ ਕਰਾਇਆ ਕਿ ਨਹੀਂ ਓਕੇ ਆ ਸਭ ਮੈਂ ਕਿਹਾ ਲਾ ਦਿਓ ਇੱਦਾਂ ਕਹਿ ਦਿਓ ਉਤਾਰ ਦਿਓ ਮੇਰੇ ਤੋਂ ਨਹੀਂ ਦੇਖਿਆ ਜਾ ਰਿਹਾ ਕਾਮੇਡੀ ਜਾਂ ਡਰਾਮਾ ਤੁਹਾਡਾ ਡ੍ਰੀਮ ਰੋਲ ਬੋਥ ਬ੍ਰੋ ਦੋਵਾਂ ਚੋਂ ਇੱਕ ਮੈਂ ਦਿਸ ਆਰ ਦੈਟ ਕਿਹਾ ਸੀ ਡਰਾਮਾ ਡਰਾਮਾ ਓਕੇ ਵੁੱਡ ਯੂ ਰੈਦਰ ਹੈਵ ਅ ਲਾਈਫ ਟਾਈਮ ਸਪਲਾਈ ਆਫ ਪੌਪਕੋਰਨ ਔਰ ਚਾਕਲੇਟ ਔਨ ਸੈਟ ਨੀਦਰ ਆਫ ਦੈਮ okay act in a musical or a sci-fi movie sci-fi movie okay musical kyon yaar tusi music background to mainu sci-fi musical kar rahi na main munda rockstar kar liya okay. sci-fi list reh gayi okay haan ji would you prefer a role with endless wardrobe changes or one with a signature outfit endless wardrobe changes okay of course yaana it's yuvraj endless okay endless main ta itthe bhi mainu kya hai na main do teen changes karne aa jitte ਇੰਟਰਵਿਊਸ ਵਾਵਾ ਮੈਂ ਸਾਰਾ ਢੇਰ ਚੁੱਕ ਕੇ ਲਿਆ ਕਿਉਂਕਿ ਮੈਨੂੰ ਸਮਝ ਨਹੀਂ ਆਉਂਦੀ ਨਹੀਂ ਮੈਂ ਪਾਉਣਾ ਕਿ ਮੈਂ ਪਜ਼ਲ ਹੋ ਜਾਂਦਾ ਸਭ ਤੋਂ ਜ਼ਿਆਦਾ ਪੈਨਿਕ ਮੈਂ ਹੁੰਦਾ ਕੱਪੜੇ ਪਾਉਣ ਵੇਲੇ ਜਦੋਂ ਰੈਡੀ ਹੋਣਾ ਹੁੰਦਾ ਸਮਝ ਨਹੀਂ ਆਉਂਦੀ ਯਾਰ ਇਹਨਾਂ ਕੀ ਪਾਵਾਂ ਇਹਨਾਂ ਕੀ ਪਾਵਾਂ ਆਹ ਕੀ ਕਰਾਂ ਇਹ ਸਮਝ ਅੱਛਾ ਲੱਗਦਾ ਮੈਂ ਤਿੰਨ ਚਾਰ ਜਣਿਆਂ ਨੂੰ ਪੁੱਛਦਾ ਹੁੰਦਾ ਬੋਇਜ਼ ਆਈ ਥਿੰਕ ਇਦਾਂ ਹੀ ਕਿ ਯਾਰ ਠੀਕ ਲੱਗ ਰਿਹਾ ਅੱਛਾ ਲੱਗ ਰਿਹਾ ਇਹ ਕਰ ਰਿਹਾ ਤੁਸੀਂ ਕੀ ਆ ਬੋਇਜ਼ ਇਦਾਂ ਹੁੰਦੇ ਆ ਨਹੀਂ ਨਹੀਂ ਮੁਝੇ ਤਾਂ ਲੜਕੀ ਉਹ
अलमारी खोलते हैं कि ये जींस निकालो और ये टी-शर्ट निकालो पहन ले। मैंने बचपन तो ही आदत था, मैं ना सोंदा नहीं समझ आ, ये घर का लाडला बेटा है ना, मम्मी से हम ला के सोना तैयार होके सोंदा हुंदा सी तेरा वाला। ते हुण थोड़ा जा मैं किते पजामे पजूमे च बाहर निकल लगा, मैं ता जवां जे मैं किराने दी दुकान ते छोटे हुंदे ते शुरू ते जाणा था एकदम तैयार चुर होके ना के वाल वाह के फिर निकलदा ही करो, शुरू ते आदत आ, एक नेचर आ। ते मैनूं फिर अनलिमिटेड वार्डरोब प्लीज। क्या बात है, इतना सोना कोट पैंट पाके भाजी एक ब्रश दियो वियां दा। हाय हाय क्या बात है। वर्क विद अ टॉकिंग एनिमल और एनिमेटेड कैरेक्टर? टॉक विद एन एनिमल। ओके, केड़ा जानवर? Dog. कोई भी डॉग। डॉग, ओके। मैं जानना चाहूंगा, आई स्वेयर आई एम अ डॉग लवर। हां नाइस। सानू प्यार तो हुंदा, असीं उहनां दी फीलिंग समझ लैंदे आ कि चाहुंदा भुखा या नहीं आ, बट फिर भी मैं चाहुंदा आ कदी गल करे कि कवे कि मेरे आई हैव अ डॉग। मैं सोचती हूं यार, जैसे अब हम लोग जो लाइक आई एम टॉकिंग इन हिंदी, मेरे दिमाग में भी हम उसी लैंग्वेज में सोचते हैं जो लैंग्वेज में हम बोलते हैं ना। मैं सोचती हूं तो बोलते नहीं, दिमाग में क्या भौंभौं करके क्या बात सोचता कैसे होगा ये बेचारा। तो आई रियली वंडर कि उनकी लैंग्वेज क्या है। आई रियली वांट टू नो व्हाट ही टॉक्स इन, मेबी इट्स फनी। परफॉर्म योर ओन स्टंट्स और हैव अ स्टंट डबल फॉर अ डेयरिंग सीन? नहीं नहीं, ओन अपने स्टंट। गुड, मुझे बड़ा मजा आता है। स्टार इन ए क्लासिक फिल्म रीमेक और एंटायरली न्यू इनोवेटिव स्क्रिप्ट? न्यू इनोवेटिव स्क्रिप्ट। ओके, जे रीमेक करने का मौका मिले करना चाहोगे वैसे कोई? बहुत वधिया गल्ल, मेरी भी बड़ी फेवरेट है ना, अच्छी फिल्म है बहुत। प्ले द हीरो और द चार्मिंग विलन? हीरो। हीरो, ओके। पीरियड ड्रामा और फ्यूचरिस्टिक साइफाई, वेयर वुड यू वांट टू टाइम ट्रैवल फॉर अ रोल? फ्यूचरिस्टिक साइफाई। ओके, हां जी, गुड। नेम अ को स्टार हु इज अ लेजेंडरी एक्टर फ्रॉम द पास्ट और अ राइजिंग स्टार फ्रॉम द प्रेजेंट? माय को स्टार, आई वुड से हरीश वर्मा, ही इज ऑलवेज ऑन माय टॉप लिस्ट एक्ट्रेस। वाओ, वैसे ना वो बहुत घट चूजी जे फिल्म्स करदे ने, मैं उन्होंने पूछदा वी हां कदी कदी, हुण जे तुसी जिक्र कीता उहनां दा दोस्त दा, मैं उन्होंने पूछा पाजी तुहानूं लगदा कि तुसी जो जिन्ना तुसी एफर्ट लाउंदे पए हो वो प्यार तुहानूं मिलदा पाया वो अंडररेटेड हो तुसी? वो कहिंदे नहीं, मैं अपनी स्पीड नाल चलदा पाया, मैनूं लगदा जदों मैनूं मिलना शायद मिल जू। पर तुसी एज अ फ्रेंड कुछ कॉमेंट करना चाहोगे या कोई उन्होंने सलाह देना चाहोगे? नहीं नहीं, मैं उन्होंने सलाह तो सगो मैं लैंदा, साडे वड्डे ने, मेरा काफी मेरे तो ना 25-30 साल वड्डा। नहीं नहीं, सॉरी, 25-30 साल लगे मेरे तो मजाक कर रहा हूं, सोचेगा इतना कितना बड़ा। नहीं नहीं, मैं मजाक कर रहा, मैं कुछ सलाह, मैं आई स्वेयर मैं उन्हें तो खुद सगो सलाह लेना हूं ना, ही इज अ कंप्लीट गाय, उन्होंने पता की कर रहे हो एंड ही इज डूइंग वेरी गुड एंड आई होप, मैं हमेशा यही चाहना कि वो भरा साडा हमेशा चढ़दी कला च रहे। और बहुत वधिया लगता मैनूं जिहड़ा तुसीं कहिंदे ना स्लो एंड स्टेडी, क्यों कहावत है ना इंग्लिश, स्लो एंड स्टेडी विंस द रेस। सो आराम नाल अपनी मध्यम चाल च चले होया ते ओ काफी लॉन्ग टर्म तक जाऊगा। बहुत वधिया गल्ल। ओके, वुड यू लाइक टू एक्ट इन अ साइलेंट फिल्म विद ओनली एक्सप्रेसिव जेस्टर्स और अ डायलॉग विद हैवी ड्रामा? आई वुड लव टू डू अ साइलेंट फिल्म। ओके, आई वुड लव टू डू इट। ओ बड़ा औखा काम आ, ओ अपने ओदे नाल ओ चैलेंजिंग आ, बट ट्राई ता करना चाहिदा ना लाइफ च कुछ भी। गुड, वधिया गल्ल। कोलैबोरेट विद अ फेमस डायरेक्टर नॉन फॉर इंटेंस ड्रामास और अ न्यूकमर विद अ यूनिक विजन? यार देखो दोवें एक्चुअली ऑनेस्टली स्पीकिंग, मैं भी ये आंसर सुनना। न्यू विद पुराने लेजी हो जाते। वेरी नाइस, वेरी नाइस। नहीं सीरियसली, पुराने लेजी हो जाते। ओके, ता करके तो मैं चलो छोड़ो नहीं आपा पैना, बट यूनिक विजन न्यू कमर देना। गुड पाजी, बहुत जेन्युइन आंसर देते ਤੁਸੀਂ, ਬਹੁਤ ਵਧੀਆ ਖੇਲੇ। ਜੋ ਮੇਰੇ ਦਿਲ ਚ ਆ ਰਿਹਾ ਮੈਨੂੰ ਚੰਗੇ ਲੱਗਦੇ ਜੋ ਓਨੈਸਟ ਆਨਸਰ ਦੇ ਨੇ। ਸਮਟਾਈਮ ਤੁਹਾਡੇ ਵਾਲਾ ਮੈਨੂੰ ਤਾਂ ਬਹੁਤ ਔਖਾ ਹੈ ਇਹ ਮੇਰੇ ਲਈ ਤਾਂ, ਬਟ ਸਿੰਪਲ ਜਿਹਾ ਯਾਰ, ਤੁਸੀਂ ਚੂਜ਼ ਕਰਨਾ ਹੈ, ਕੁਝ ਖਾਸ ਔਖਾ ਨਹੀਂ ਹੈ। ਸਟਾਰ ਇਨ ਅ ਫਿਲਮ ਅਡੈਪਸ਼ਨ ਆਫ ਅ ਬਿਲਵਡ ਬੁੱਕ ਔਰ ਕ੍ਰੀਏਟ ਅ ਨਿਊ ਓਰੀਜਨਲ ਸਟੋਰੀ? ਨਿਊ ਓਰੀਜਨਲ ਸਟੋਰੀ। ਓਕੇ, ਓਨਲੀ ਐਕਟ ਇਨ ਫਿਲਮਸ ਵਿਦ ਯਰ ਫੇਵਰਿਟ ਜਨਰਾ ਬਟ ਅ ਸਮਾਲ ਪੇ ਚੈਕ ਔਰ ਡਾਈਵਰਸ ਜਨਰਾਸ ਵਿਦ ਅ ਬਿਗ ਪੇ ਚੈਕ? With big paycheck. Okay. I think nobody does it for a small paycheck. Haan, everybody wants it. Jo marzi koi keh de. Actor ka pata ki hai, tusi unhan de wants it. Saade itthe producer saab vi baithe, bahut vadhiya unhan ne sanu treatment ditta hai, bahut vadhiya hospitality, sara kuch vadhiya siga. But ek actor nu odi man chahi agar tusi aur oh jinna deserve karda hai, us aure ch agar onu tusi pay off kar de,
ਉਹਦੇ ਤੇ ਡਿਫਰੈਂਟ ਗਲੋ ਹੁੰਦਾ ਔਰ ਆਪਣੇ ਆਪਣੇ ਪੂਰੇ ਐਫਰਟਸ ਲਾ ਦਿੰਦਾ ਆਪਣੇ ਕੈਰੈਕਟਰ ਨੂੰ ਕਰਨ ਲਈ ਇਹ ਇਹ ਲੌਜੀਕਲੀ ਸੱਚਾਈ ਹੈ ਸੌਰੀ ਮੈਂ ਸਾਈਕੋਲੋਜੀਕਲੀ ਇਟ ਹੈਲਪਸ ਇਟ ਮੇਕਸ ਯੂ ਵਰਕ ਹੈਪੀਅਰ ਓਕੇ ਆਪ ਖੁਸ਼ ਹੋ ਕੇ ਜ਼ਿਆਦਾ ਇੱਕ ਹੁੰਦਾ ਨਾ ਕਿ ਤੁਹਾਡਾ ਜੋ ਤੁਹਾਡਾ ਡ੍ਰੀਮ ਰੋਲ ਹੈ ਜੋ ਜਨਰਾ ਤੁਸੀਂ ਪਲੇ ਕਰਨਾ ਚਾਹੁੰਦੇ ਸੀ ਚਾਹੇ ਉਹ ਜਿੱਦਾਂ ਉਹਨਾਂ ਨੇ ਕਿਹਾ ਸਾਇਲੈਂਟ ਫਿਲਮ ਆ ਉਹਦੇ ਲਈ ਤੁਹਾਨੂੰ ਪੈਸੇ ਘੱਟ ਮਿਲਦੇ ਪਏ ਨੇ ਪਰ ਇੱਕ ਫਿਲਮ ਆ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ ਪਰ ਪੈਸੇ ਜ਼ਿਆਦਾ ਮਿਲਦੇ ਪਏ ਨੇ ਤਾਂ ਤੁਸੀਂ ਪੈਸੇ ਜ਼ਿਆਦਾ ਵੱਲ ਪ੍ਰੈਫਰ ਕਰੋਗੇ ਗੁੱਡ ਚੰਗੀ ਗੱਲ ਹੈ ਬੰਦੇ ਨੇ ਆਪਣੇ ਯਾਰ ਦਾਲ ਫੁਲਕਾ ਵੀ ਖਾਣਾ ਹੁੰਦਾ ਔਰ ਐਕਟਰ ਮੈਂ ਉਹਨਾਂ ਦੀ ਮੈਂ ਉੱਥੇ ਆ ਰਹਾ ਸੀ ਦਾਲ ਫੁਲਕਾ ਵਾਲਾ ਦੇਖੋ ਭਾਜੀ ਲੋਕਾਂ ਨੂੰ ਲੱਗਦਾ ਕਿ ਸਾਡੀ ਲਾਈਫ ਬੜੇ ਗਲੈਮਰਸ ਆ ਇਹ ਆ ਬਲਿੰਗ ਬਲਿੰਗ ਇਹ ਵੋ ਬਟ ਉਹਦੇ ਪਿੱਛੇ ਇੱਕ ਹਾਰਡ ਵਰਕ ਹੈ ਔਰ ਪਲੱਸ ਉਸ ਚੀਜ਼ ਨੂੰ ਚਲਾਉਣ ਲਈ ਨਹੀਂ ਸੀਰੀਅਸਲੀ ਉਸ ਚੀਜ਼ ਨੂੰ ਚਲਾਉਣ ਲਈ ਸਾਨੂੰ ਆਪਣਾ ਸਟੇਟਸ ਮੇਨਟੇਨ ਕਰਨ ਲਈ ਉਹ ਚੀਜ਼ਾਂ ਚਾਹੀਦੀਆਂ ਨੇ ਜੀ ਬਿਲਕੁਲ ਫਿਰ ਇੱਕ ਸਰਟਨ ਲੈਵਲ ਹੁੰਦਾ ਇੱਕ ਐਕਟਰ ਦਾ ਜਦੋਂ ਤੁਸੀਂ ਸ਼ਾਹਰੁਖ ਖਾਨ ਲੈਵਲ ਹੋ ਜਾਂਦੇ ਸਲਮਾਨ ਖਾਨ ਜਾਂ ਗਿੱਪੀ ਭਾਜੀ ਆਪਣੇ ਪੰਜਾਬੀ ਇੰਡਸਟਰੀ ਚ ਜਾਂ ਦਿਲਜੀਤ ਭਾਜੀ ਆ ਹਨਾ ਫਿਰ ਤੁਹਾਨੂੰ ਪੈਸਾ ਮੈਟਰ ਨਹੀਂ ਕਰਦਾ ਬਟ ਸਾਡੇ ਵਰਗਿਆਂ ਨੂੰ ਨਵਿਆਂ ਨੂੰ ਬਿਲਕੁਲ ਕੰਪਲੀਟ ਕਰਤੀ ਹੈ ਯੁਵਰਾਜ ਜੀ ਮੇਰੀ ਗੱਲ ਮਤਲਬ ਇਹੀ ਮਤਲਬ ਸੀ ਮੇਰਾ ਕਹਿਣ ਦਾ ਕਿ ਮੈਂ ਜਦ ਇੱਕ ਪੁਆਇੰਟ ਤੇ ਮਤਲਬ ਮੇਰੇ ਕੋਲ ਇੰਨਾ ਇਨਫ ਪੈਸਾ ਹੋਊਗਾ ਫਿਰ ਮੈਂ ਕਹੂੰਗੀ ਹਾਂਜੀ ਕੋਈ ਗੱਲ ਨਹੀਂ ਇਹ ਚੀਜ਼ਾਂ ਵੀ ਚੱਕਰ ਹੀ ਨਹੀਂ ਜੀ ਵਿਦ ਟਾਈਮ ਆਉਂਦੀਆਂ ਜੇ ਤੁਸੀਂ ਉਸ ਲੈਵਲ ਨੂੰ ਵੀ ਨਹੀਂ ਯਾ ਆਫ ਕੋਰਸ ਗੁੱਡ ਵਧੀਆ ਗੱਲ ਹੈ ਵਰਕ ਵਿਦ ਐਨ ਅਨਪ੍ਰੈਡਿਕਟੇਬਲ ਡਾਇਰੈਕਟਰ ਹੂ ਕੀਪਸ ਚੇਂਜਿੰਗ ਦਾ ਸਕ੍ਰਿਪਟ ਔਰ ਅ ਡਾਇਰੈਕਟਰ ਹੂ ਸਟਿਕਸ ਟੂ ਐਵਰੀ ਡੀਟੇਲ ਇਹ ਤੁਸੀਂ ਮੈਨੂੰ ਬਹੁਤ ਔਖੇ ਕੁਐਸਚਨ ਪੁੱਛ ਰਹੇ ਹੋ ਸਾਹਮਣੇ ਡਾਇਰੈਕਟਰ ਸਾਹਿਬ ਬੈਠੇ ਨੇ ਮੇਰੇ ਲਈ ਗਾਂ ਲਈ ਵੀ ਹੈਲਪ ਕਰੂਗੀ ਉਹ ਹੈ ਸਬਰ ਇੰਨਾ ਸਬਰ ਕਿ ਚਿੜਚਿੜਾਪਨ ਵੀ ਆ ਜਾਂਦਾ ਆ ਤੁਹਾਡਾ ਕੁਛ ਤੁਹਾਡੇ ਕੋਲ ਕੁਛ ਖਾਧਾ ਨਹੀਂ ਜਾਂਦਾ ਲਾਈਕ ਤੁਹਾਡੇ ਤੀਥ ਵੀ ਲਾਈਕ ਨੋ ਡਾਊਟ ਕਿ ਉਹ ਤੁਸੀਂ ਥੋੜਾ ਜਿਹਾ ਉਹ ਈਟੇਬਲ ਹੁੰਦਾ ਹੈ ਜਿਹੜਾ ਟੀਥ ਤੇ ਲਗਾਉਂਦੇ ਆ ਬਟ ਨਹੀਂ ਦੇਖਣ ਨੂੰ ਜੀ ਨਹੀਂ ਕਰਦਾ ਮੈਨੂੰ ਕੋਈ ਦੇਖਦਾ ਨਹੀਂ ਸੀ ਅੱਗੇ ਮਤਲਬ ਲਾਈਕ ਇੰਨਾ ਟਫ ਸੀ ਗੁੱਡ ਓਕੇ ਕੋਲੈਬੋਰੇਟ ਵਿਦ ਅ ਟੈਲੈਂਟਡ ਕੋ-ਸਟਾਰ ਬਟ ਚੈਲੰਜਿੰਗ ਪਰਸਨੈਲਿਟੀ ਔਰ ਐਨ ਈਜ਼ੀ ਗੋਇੰਗ ਕੋ-ਸਟਾਰ ਵਿਦ ਲੈਸ ਐਕਸਪੀਰੀਅੰਸ ਦ ਫਰਸਟ ਵਨ ਓਕੇ ਵਿਦ ਚੈਲੰਜਿੰਗ ਪਰਸਨੈਲਿਟੀ ਜਿਹਦੇ ਦਾ ਟੈਂਟਰਮਸ ਹੋਣ ਨੋ ਚੈਲੰਜਿੰਗ ਪਰਸਨੈਲਿਟੀ ਸਿਰਫ ਟੈਂਟਰਮਸ ਥੋੜੀ ਹੋਣੀ ਨਹੀਂ ਨਹੀਂ ਹਾਂ ਮਤਲਬ ਚੈਲੰਜਿੰਗ ਹਰ ਤਰ੍ਹਾਂ ਦੀ ਪਰਸਨੈਲਿਟੀ ਈਜ਼ੀ ਪਰਸਨੈਲਿਟੀ ਵੀ ਟੈਂਟਰਮਸ ਥਰੋ ਕਰਤੇ ਹਨ ਲੇਕਿਨ ਚੈਲੰਜਿੰਗ ਪਰਸਨੈਲਿਟੀ ਤੁਸੀਂ ਦੋ ਕੁਸ਼ ਮਤਲਬ ਦੋਨੋਂ ਜਗ੍ਹਾ ਤੇ ਕੁਛ ਨਾ ਕੁਛ ਇਦਾਂ ਦਾ ਪਾਤਾ ਹੈ ਕਿ ਜਿਹੜਾ ਕਨਫਿਊਜ਼ ਕਰ ਚੂਜ਼ ਕਰਨਾ ਪਏਗਾ ਇਹੀ ਤਾਂ ਗੇਮ ਹੈ ਚੂਜ਼ ਕਰਨਾ ਔਖਾ ਕਰ ਰਹੇ ਹੋ ਓਕੇ ਸੈਕਿੰਡ ਵਨ ਤਾਂ ਕੀ ਸੀਗਾ ਸੈਕਿੰਡ ਸੀ ਔਰ ਐਨ ਈਜ਼ੀ ਗੋਇੰਗ ਕੋ-ਸਟਾਰ ਵਿਦ ਲੈਸ ਐਕਸਪੀਰੀਅੰਸ ਦੋਵੇਂ ਸ਼ੀ ਇਜ਼ ਐਕਚੁਅਲੀ ਕਨਫਿਊਜ਼ਡ ਯਾ ਆਈ ਐਮ ਕਨਫਿਊਜ਼ਡ ਨਾਓ ਕੋਈ ਚੂਜ਼ ਕਰੋ ਆਈ ਸੈਕਿੰਡ ਵਾਲੇ ਚ ਅਗਰ ਟੈਲੈਂਟ ਹੈ ਤਾਂ ਆਈ ਥਿੰਕ ਈਜ਼ੀ ਗੋਇੰਗ ਕੋ-ਸਟਾਰ ਵਿਦ ਲੈਸ ਐਕਸਪੀਰੀਅੰਸ ਹਾਂ ਐਕਸਪੀਰੀਅੰਸ ਲੈਸ ਕਹਿ ਰਹੇ ਬਟ ਉਹ ਇਹ ਨਹੀਂ ਕਹਿ ਰਹੇ ਟੈਲੈਂਟਡ ਨਹੀਂ ਫਸਟ ਹੀ ਠੀਕ ਹੈ ਫਸਟ ਹੀ ਠੀਕ ਹੈ ਓਕੇ ਕੁਝ ਸਿੱਖਣੇ ਨੂੰ ਮਿਲ ਜਾਏਗਾ ਪਹਿਲੇ ਵਾਲੇ ਸੇ ਐਕਟ ਇਨ ਅ ਫਿਲਮ ਦੈਟ ਬ੍ਰੇਕਸ ਬਾਕਸ ਆਫਿਸ ਰਿਕਾਰਡਸ ਬਟ ਗੈਟਸ ਮਿਕਸਡ ਕ੍ਰਿਟੀਕਲ ਰਿਵਿਊਜ਼ ਔਰ ਅ ਕ੍ਰਿਟੀਕਲੀ ਅਕਲੇਮਡ ਫਿਲਮ ਵਿਦ ਮੋਡੈਸਟ ਕਮਰਸ਼ੀਅਲ ਸਕਸੈਸ ਦੋ ਚੀਜ਼ਾਂ ਕੀ ਨੇ ਇਹਦੇ ਚ ਉਹਦੇ ਚ ਇਹ ਆ ਕਿ ਇੱਕ ਐਸੀ ਫਿਲਮ ਜੋ ਤੁਸੀਂ ਕੰਮ ਕਰਨਾ ਚਾਹੋਗੇ ਜੋ ਬਾਕਸ ਆਫਿਸ ਦੇ ਰਿਕਾਰਡਸ ਬ੍ਰੇਕ ਕਰਦੀ ਪਈ ਹੈ ਪਰ ਉਹਦੇ ਜੋ ਰਿਵਿਊਜ਼ ਆ ਉਹ ਮਿਕਸ ਨੇ ਕੁਝ ਖਾਸ ਨਹੀਂ ਹੈ ਜਾਂ ਫਿਰ ਇੱਕ ਐਸੀ ਕ੍ਰਿਟੀਕਲੀ ਅਕਲੇਮਡ ਫਿਲਮ ਵਿਦ ਮੋਡੈਸਟ ਕਮਰਸ਼ੀਅਲ ਸਕਸੈਸ ਜਿਹਦੇ ਸੈਕਿੰਡ ਵਨ ਜਿਹਦੀ ਕਮਰਸ਼ੀਅਲ ਸਕਸੈਸ ਬਹੁਤ ਜ਼ਿਆਦਾ ਓਕੇ ਗੁੱਡ ਥੈਂਕ ਯੂ ਸੋ ਮਚ ਔਰ ਬਹੁਤ ਵਧੀਆ ਥੈਂਕ ਯੂ ਸੋ ਮਚ ਇਨ ਇਸ ਔਖੇ ਕੁਐਸਚਨਸ ਪੁੱਛਣ ਲਈ ਰੀਅਲੀ ਹੈਂਪਰ ਤੁਹਾਨੂੰ ਜਾਂਦਾ ਥੈਂਕ ਯੂ ਸੋ ਮਚ ਆਈ ਨੀਡ ਅਰੁਸ਼ੀ ਜੀ ਤੁਹਾਡੇ ਵੱਲ ਆਨੇ ਆ ਓਕੇ ਸਟਾਰ ਇਨ ਅ ਫਿਲਮ with an assemblage cast of A-listers or be the sole lead in a small production? Of course, first one. I would want to do both actually. choose karna. Star in a film with an assemblage cast of A-listers or be the sole lead in a small production? Be the sole lead. In a small production. Okay, good. Play a character who can only whisper or one who can only shout? Only whisper. Okay, क्योंकि आई एम वेरी लाउड अदरवाइज तो शाउट वाला ज्यादा मेरी लाइफ में कमी है नहीं तो फिर आई वुड वांट टू विस्पर ओके गुड आई एम
I'm a very loud personality वैसे. Okay. Your favorite Punjabi dish that you can never say no to? Chole bhature. Oh, if it's Punjabi, I don't know, but chole bhature. I cannot say no. Calories di koi parwah nahi. Nahi nahi. लग रहा तुम मुझे देख के परवाह हो रही है कहीं कैलरीज की. नहीं यार कुड़ियां थोड़ी कॉन्शियस होती हैं, खास करके जो एक्टर्स ने जो इस फील्ड में बिलोंग करती ना, थोड़ा जब रेंदिया ने कि यार ओट्स खाओ पोहे खाओ और कैलरीज तो थोड़े कुछ स्वाद भी तो खा लो ओट्स और पोहे के अलावा, फिर कुछ स्वाद भी होगा ना. आई लाइक टेस्टी फूड, आई एम अ हार्डकोर पंजाबी लाइक दैट. ओके, इफ योर लाइफ वाज अ पंजाबी मूवी व्हाट वुड बी इट्स टाइटल? वैसे डाइसी आंसर्स चाहिए नहीं सी, आंसर दे देंगे तो वधिया, बट आपने एक्सेप्ट कर लिया है. चलो नाउ इट्स एक्सेप्टेड. ओके, योर सीक्रेट टैलेंट दैट फैंस माइट नो माइट नॉट नो अबाउट यू? कुकिंग. ओके, की फेवरेट है तुम्हारा या की बेस्ट बनाते हो? सब कुछ. जिमे कोई एक आइटम तुम एक आइटम बताओ मैं बताऊंगी. साग. बन रहे हो इतने दिनों से तुमने साग, मतलब इंडियन फूड तो at the tips of my hand मैं बना लेती हूँ. उसके अलावा I can make Lebanese, I can make Chinese, I can make Italian and like proper Italian. Very nice. I would love to have one tandoori ullu. तो फिर उसके लिए तेरे को हलाल करना पड़ेगा. हमें तो ullu तो एक ही हमारे पास. Okay. If you could switch lives with a classic Punjabi movie character for a day, who would it be? Give me some options. ਜਿਵੇਂ ਹੁਣ ਤੁਹਾਡੀ ਫੇਵਰੇਟ ਫਿਲਮਸ ਤੁਹਾਨੂੰ ਪਤਾ, ਉਹ ਚ ਕੋਈ ਫੇਵਰੇਟ ਕੈਰੈਕਟਰ ਜੋ ਤੁਹਾਨੂੰ ਲੱਗਦਾ ਕਿ ਯਾਰ ਇਹ ਮੇਰੀ ਲਾਈਫ ਨਾਲ ਬਹੁਤ ਰਿਲੇਟ ਕਰ ਸਕਦੀ ਮੈਂ ਇਹਦੇ ਨਾਲ, ਉਹਦੇ ਚੋਂ ਕਿਹੜੇ ਕੈਰੈਕਟਰ ਨਾਲ ਤੁਸੀਂ ਇੱਕ ਦਿਨ ਲਈ ਜੀਣਾ ਚਾਹੋਗੇ? ਆਈ ਐਮ ਐਕਚੁਅਲੀ ਨਾਟ ਕਲੀਅਰ ਕਿ ਉਹਨਕੇ ਸਾਥ ਜੀਣਾ ਚਾਹੋਗੇ ਜਾਂ ਉਹਨਕੇ ਉਹ ਕੈਰੈਕਟਰ. ਫੋਰ ਐਗਜ਼ਾਮਪਲ ਹਾਂ, ਆਈ ਵੁੱਡ ਵਾਂਟ ਟੂ ਡੂ ਦਾ ਕੈਰੈਕਟਰ ਆਫ ਦਾ ਫਿਲਮ, ਨਾਟ ਰਿਲੇਟੇਬਲ ਟੂ ਮਾਈ ਲਾਈਫ ਔਰ ਨਥਿੰਗ ਰਿਲੇਟੇਬਲ, ਬਟ ਬਿਕੋਜ਼ ਇਟ ਵਾਸ ਅ ਵੈਰੀ ਗ੍ਰੇਟ ਐਕਸਪੈਰੀਮੈਂਟ ਐਂਡ ਇਟ ਕੇਮ ਆਊਟ ਬਹੁਤ ਅੱਛਾ. ਕੱਲੀ ਚੋਟਾ ਮੈਂ ਜੋ ਮੈਮ ਨੇ ਨੀਰੂ ਮੈਮ ਦਾ ਜੋ ਰੋਲ ਹੈ, ਆਈ ਵੁੱਡ ਵਾਂਟ ਟੂ ਡੂ ਦੈਟ. ਵੈਰੀ ਨਾਈਸ. ਓਕੇ ਗੁੱਡ. ਯੁਵਰਾਜ ਭਾਜੀ ਤੁਹਾਡੇ ਵੱਲ ਆਨੇ ਹੁਣ, ਰੈਪਿਡ ਫਾਇਰ ਤੁਹਾਡਾ ਟਾਸਕ ਹੀ ਖਤਮ ਹੋ ਗਿਆ. ਜਿੱਤਿਆ ਮੈਂ ਵੈਸੇ ਸੱਚੀ ਦੱਸਾਂ ਜੈਨੂਅਲ ਸੀ ਕਿ ਮਤਲਬ ਪਤਾ ਨਾ. ਆਈ ਦੋ ਕੁੜੀਆਂ ਦਾ ਇੱਕ ਮੁੰਡਾ ਪਾਰਚਲੀ ਹੋ ਹੀ ਨਹੀਂ ਸਕਦਾ. ਖੁਸ਼ੀ ਦੋ ਮੁੰਡੇ ਵੀ ਦੋ ਨੇ. ਥੈਂਕ ਯੂ ਵੀਰੇ, ਆਈ ਲਵ ਯੂ. ਮੁੰਡੇ ਵੀ ਦੋ ਨੇ? ਨਹੀਂ ਨਹੀਂ ਨਹੀਂ, ਮੁੰਡੇ ਵੀ ਦੋ ਨੇ. ਨਾ ਨਾ ਨਾ, ਇਹ ਤਾਂ ਨਹੀਂ ਨਹੀਂ. ਪਤਾ ਕੀ ਆ, ਤੁਸੀਂ ਦੋਵਾਂ ਨੇ ਨਾ ਦੀ ਟੀਮ ਚ ਆਇਆ, ਟਾਈਮ ਲਿਆ ਔਰ ਬਹੁਤ ਸੋਚਿਆ. ਭਾਜੀ ਨੇ ਜ਼ਿਆਦਾ ਸੋਚਿਆ, ਤੁਸੀਂ ਸਾਡੇ ਕੁਐਸਚਨਸ ਨੂੰ ਬੜੇ ਸੋਚ ਕੇ ਲਿਖੇ ਆ. ਬਹੁਤ ਜ਼ਿਆਦਾ ਮੇਰੇ ਵੀ ਕਿਸੇ ਕੁਐਸਚਨ, ਹਮੇ ਇੱਕ ਦੋ ਦੋ ਲਾਈਨ ਕੇ ਕੁਐਸਚਨ. ਓ ਪਲੀਜ਼, ਮੇਰੇ ਵੀ ਦੱਸ ਦੇ, ਹੋਰ ਕੁਝ ਤਾਂ ਨਹੀਂ ਚਪੇ? ਠੀਕ ਹੈ, ਓਕੇ ਭਾਜੀ, ਤੁਹਾਡੇ ਵੱਲ ਥੈਂਕ ਯੂ ਬ੍ਰੋ. ਅਰੇ ਭਾਜੀ ਨਹੀਂ, ਆ ਟੇਪ ਰਿਕਾਰਡਰ ਤੇ ਮੇਰਾ, ਤੁਸੀਂ ਰੱਖਦਾ ਨਹੀਂ. ਮੈਂ ਜਿੱਤ ਗਿਆ ਐਂਪਰ. ਫਿਰ ਤੂੰ ਤੂੰ ਲੈ ਜਾ ਕੋਈ ਬਾਤ ਨਹੀਂ ਯਾਰ, ਇਹ ਬੜੀ ਗ੍ਰੀ ਸੋਹਣੀ ਲੱਗ ਰਹੀ ਮੇਰੇ ਆਉਂਦੇ ਤੇ ਨਜ਼ਰ ਆਈ. ਅੱਛਾ, ਤੁਸੀਂ ਇਹਨਾਂ ਦੋਵਾਂ ਕੁੜੀਆਂ ਨਾਲ ਕੰਮ ਕੀਤਾ, ਹਾਸੀਆਂ ਖੇਡਦੀਆਂ, ਸੋਹਣੇ ਚਿਹਰੇ ਨੇ, ਤੁਹਾਨੂੰ ਲੱਗਦਾ ਹੈ ਕਿ ਇਹ ਬਹੁਤ ਵਧੀਆ ਐਕਟਰਸ ਨੇ ਔਰ ਬਹੁਤ ਵਧੀਆ ਕੰਮ ਕਰਦੇ ਪਏ ਨੇ? ਜੇ ਦੋ ਮਾਈ ਗੋਡ, ਤਰੀਫ ਤਰੀਫ ਦਾ ਟਾਈਮ, ਦੋਵੇਂ ਕਿਸੇ ਕਵਰ ਕਰ ਰਹੇ ਹੋ? ਜੇ ਕਿਸੇ ਕਾਮੇਡੀ ਫਿਲਮ 'ਚ ਦੋਵਾਂ ਨੂੰ ਕਾਸਟ ਕੀਤਾ ਜਾਵੇ ਤੇ ਕੀ ਟਾਈਟਲ ਹੋਏਗਾ ਉਸ ਫਿਲਮ ਦਾ? ਇਹਨਾਂ ਦੋਵਾਂ ਨੂੰ ਇਕੱਠਿਆਂ ਨੂੰ, ਹਾਂ ਕੋਈ ਕ੍ਰੀਏਟਿਵ ਜਿਹਾ ਟਾਈਟਲ ਦਿਓ. ਹਾਂ, ਔਰ ਪਹਿਲਾਂ ਦੱਸੋ ਕਾਮੇਡੀ ਕਰ ਲੈਣਗੇ ਨਾ ਵਧੀਆ? ਅਰੇ ਭਾਜੀ, ਤੁਹਾਨੂੰ ਲੱਗ ਨਹੀਂ ਰਿਹਾ ਕਿ ਹਮ ਕਿਤੇ ਕਾਮੇਡੀ ਕਰ ਲੈ? ਮੈਂ ਭਾਜੀ ਦਾ ਤੇਜ਼ ਜਾਣਾ ਚਾਹੁੰਦਾ ਸੀ. ਨਹੀਂ, ਮੈਂ ਸੱਸ ਕੁੱਟਣੀ. ਨਹੀਂ, ਮੈਂ ਇਹਨਾਂ ਤੋਂ ਐਕਸਪੈਕਟਡ ਆਏ. ਚਲੋ ਫਿਰ ਇਹ ਕੁੱਟ ਚਲੋ. ਠੀਕ ਹੈ, ਇਹਨਾਂ ਨੇ ਆਪਣੀ ਹਨਾ, ਠੀਕ ਹੈ. ਆਈ ਰੀਲੀ ਲਾਈਕ ਦੈਟ, ਰੀਲੀ. ਓਕੇ, ਵੈਸੇ ਇਹਨਾਂ ਨੇ ਬਹੁਤ ਵਧੀਆ ਆਨਸਰ ਦਿੱਤਾ ਤੁਹਾਡੇ ਬਾਰੇ. ਤੁਹਾਡੇ ਦੋਵਾਂ ਲਈ ਕੁਐਸਚਨ ਹੈ ਯੁਵਰਾਜ ਭਾਜੀ ਬਾਰੇ, ਇਹਨਾਂ ਦਾ ਕੋਈ ਐਸਾ ਟੈਲੈਂਟ, ਕੋਈ ਐਸੀ ਚੀਜ਼ ਜੋ ਇਹ ਔਨ ਸੈਟ ਅਕਸਰ ਕਰਦੇ ਸੀ, ਜਾਂ ਜਾਂ ਤੁਹਾਨੂੰ ਲੱਗਦਾ ਕਿ ਹੁਣ ਵੀ ਆਪਾਂ ਕਹਾਂਗੇ ਉਸੇ ਵੇਲੇ ਸ਼ੁਰੂ ਹੋ ਜਾਣਗੇ, ਕੋਈ ਐਸੀ ਚੀਜ਼ ਜੋ ਤੁਹਾਨੂੰ ਚਾਹਤੇ ਹੋ? ਮੈਂ ਇਸੇ ਗਾਣਾ ਗਵਾਏ, ਗਾਣਾ ਬਹੁਤ ਅੱਛਾ ਗਾਤਾ ਹੈ ਸਾਏ. ਗਾਣਾ ਇਨਡਾਇਰੈਕਟਲੀ ਕੁਝ ਮੇਰਾ ਵੇ ਹੈ ਗਾਣਾ ਗਵਾਉਣ ਦਾ. ਤੂੰ ਭਾਜੀ ਕੋਈ ਫੇਵਰੇਟ, ਇੱਕ ਕੋਈ ਗੁੰਗੁਨਾ ਦਿਓ, ਕੋਈ ਵੀ ਗਾਣਾ ਚਾਹੇ ਇਸ ਫਿਲਮ ਦਾ ਹੋਵੇ ਜਾਂ ਜੋ ਤੁਹਾਡਾ ਫੇਵਰੇਟ ਹੈ. ਸਾਡਾ ਰੋਮਾਂਟਿਕ ਫਿਲਮ ਦਾ ਗਾਣਾ ਹੈ. ਹਾਂ ਹਾਂ, ਉਹ ਬਹੁਤ ਸੋਹਣਾ ਗਾਣਾ ਹੈ. ਉਹ ਥੋੜਾ ਜਿਹਾ ਹੀ ਹੁੰਦਾ ਹਜੇ ਮੈਨੂੰ, ਬਟ ਹਾਂ ਸਬੁੱਲੀਆਂ ਵਾਲਾ ਥੋੜਾ ਸੁਣਾ ਦਿੰਦਾ. ਮੇਰਾ ਔਰ ਰਿਸ਼ੀ ਦਾ ਕੱਲ ਹੀ ਰਿਲੀਜ਼ ਹੋਇਆ ਗਾਣਾ. ਇੱਕ ਲਾਈਨ ਹੀ ਆਉਂਦੀ ਉਹਦੀ ਮੈਨੂੰ, ਬਾਕੀ ਯਾਦ ਕਰ ਲੈਣਾ ਬਸ. ਹੁਣ ਇੱਕ ਅੱਧੇ ਦਿਨ ਚ ਮੈਨੂੰ ਯਾਰ ਗਾਣੇ ਨਹੀਂ ਯਾਦ ਹੁੰਦੇ. ਇੱਕ ਮੇਰੀ ਪਤਾ ਨਹੀਂ ਪ੍ਰੋਬਲਮ ਆ, ਸਿਸਟਮ ਆ ਬੜਾ ਮੈਨੂੰ. ਮੈਂ ਘੱਟੋ ਘੱਟ 100-150 ਵਾਰੀ ਸੁਣਾ, ਫੇਰ ਕਿਤੇ ਜਾ ਕੇ ਗਾਣਾ ਯਾਦ ਹੁੰਦਾ. ਐਕਚੁਅਲੀ ਮੇਰਾ ਧਿਆਨ ਚੱਲ ਜਾਂਦਾ ਕੰਪੋਜੀਸ਼ਨ ਵੱਲ,
ਲਿਰਿਕਸ ਵੱਲ ਨਹੀਂ ਜਾਂਦਾ। ਅੱਛਾ, ਉਹ ਸ਼ੁਰੂ ਤੋਂ ਇਦਾਂ ਸਿਸਟਮ ਆ ਮੇਰਾ, ਧਿਆਨ ਚਲਾ ਟਿਊਨ ਵਾਲ ਜੋ, ਹਾਂ ਉਹ, ਬਟ ਫਿਰ ਵੀ ਮੈਂ ਗਾਉਂਦਾ ਹਾਸਾ ਬੁੱਲੀਆਂ ਚੋਂ ਡੁੱਲੇ ਜਿਵੇਂ ਚਾਸ਼ਨੀ, ਰੰਗ ਅੱਖਾਂ ਦਾ ਅੰਬਰ ਕਾਸ਼ਨੀ, ਉਹ ਤੇਰੇ ਬਿਨਾਂ ਕੁਝ ਦੁਨੀਆਂ ਤੇ ਖਾਸ ਨੀ, ਕੈਸੀ ਰੱਬ ਨੇ ਕਰੀ ਹੈ ਕਲਾਕਾਰੀਆਂ, ਉਹ ਯਾਰਾ ਕਿਤੇ ਦਿਲ ਨਾ ਲੱਗੇ, ਐਸੀ ਤੇਰੇ ਨਾਲ ਜੁੜੀਆਂ ਨੇ ਯਾਰੀਆਂ, ਉਹ ਯਾਰਾ ਕਿਤੇ ਦਿਲ ਨਾ ਲੱਗੇ, ਐਸੀ ਤੇਰੇ ਨਾਲ ਲੱਗੀਆਂ ਨੇ ਯਾਰੀਆਂ। ਕਿਆ ਬਾਤ, ਇੰਨਾ ਕੀ ਹੁੰਦਾ, ਕਿਆ ਬਾਤ ਯਾਰ, ਫਿਲਮ ਡਰਾਵਨੀ ਆ, ਭੂਤਾਂ ਵਾਲੀ ਫਿਲਮ ਆ, ਔਰ ਇੰਨਾ ਪਿਆਰਾ ਗਾਣਾ ਔਰ ਇੰਨਾ ਸੋਹਣਾ ਗਾਇਆ ਤੁਸੀਂ, ਔਰ ਤੁਹਾਡੀ ਫਿਲਮ ਵਾਸਤੇ ਸਾਰਿਆਂ ਨੂੰ ਗੁੱਡ ਲੱਕ, ਉਮੀਦ ਕਰਦੇ ਹਾਂ ਫਿਲਮ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਨ, ਬਹੁਤ ਡਰਨ, ਔਰ ਤੁਸੀਂ ਇੱਦਾਂ ਦੇ ਐਕਸਪੈਰੀਮੈਂਟ ਕਰਦੇ ਰਹੋ ਔਰ ਸੋਹਣਾ ਕੰਮ ਕਰਦੇ ਰਹੋ। ਥੈਂਕ ਯੂ ਸੋ ਮਚ, ਬਹੁਤ ਚੰਗਾ ਲੱਗਾ। ਜੇ ਤੁਸੀਂ ਆਡੀਅੰਸ ਨੂੰ ਕੁਛ ਲਾਸਟ ਤੇ ਕੁਛ ਕਹਿਣਾ ਚਾਹੁੰਦੇ ਹੋ ਤਾਂ ਡੈਫੀਨਿਟਲੀ ਕੈਮਰਾ ਤੁਹਾਡਾ, ਕਹਿ ਸਕਦੇ ਹੋ ਤੁਸੀਂ ਜੀ। ਲੇਡੀਜ਼ ਫਰਸਟ ਪਲੀਜ਼। ਕਹਿਣਾ ਹੈ ਕਿ ਸਾਡੀ 24 ਨਵੰਬਰ ਨੂੰ ਫਿਲਮ ਆ ਰਹੀ ਹੈ ਜੀ, ਗੁੜੀਆ, ਸੋ ਫੁੱਲ ਫਲੈਜ ਫਿਲਮ ਆ, ਇਟਸ ਅ ਫੈਮਲੀ ਹਾਰਰ ਫਿਲਮ, ਸੋ ਤੁਸੀਂ ਸਾਰੇ ਜਾਣੇ ਜਾ ਕੇ ਦੇਖਣ ਜਾ ਸਕਦੇ ਹੋ, ਤੇ ਦੇਖ ਕੇ ਸਾਨੂੰ ਕਮੈਂਟ ਕਰਕੇ ਨਵਾਂ ਐਕਸਪੈਰੀਮੈਂਟ ਆ ਜ਼ਰੂਰ ਦੱਸਿਓ, ਐਪਰੀਸ਼ੀਏਟ ਕਰਿਓ, ਜੇ ਤੁਹਾਨੂੰ ਚੰਗਾ ਲੱਗਿਆ ਤੇ ਜ਼ਰੂਰ ਸਾਨੂੰ ਦੱਸਿਓ। ਥੈਂਕ ਯੂ, ਪਲੀਜ਼ ਜਾ ਕੇ ਥੀਏਟਰਸ ਮੈਂ ਦੇਖ ਕੇ ਆਈ ਹੈ ਹਮਾਰੀ ਫਿਲਮ, ਹਮਨੇ ਬਹੁਤ ਮਿਹਨਤ ਕਰੀ ਹੈ, ਇੱਕ ਇੱਕ ਕੈਰੇਕਟਰ ਨੇ, ਸਾਵਨ ਨੇ, ਯੁਵਰਾਜ ਨੇ, ਜਿਤਨੇ ਵੀ ਕੈਰੇਕਟਰਸ ਹੈ ਫਿਲਮ ਮੇ, ਹਮਾਰੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਐਵਰੀਬਡੀ ਹੈਜ਼ ਡਨ ਅ ਲੋਟ ਆਫ ਹਾਰਡ ਵਰਕ, ਔਰ ਇੱਕ ਐਕਸਪੈਰੀਮੈਂਟ ਹੈ, ਇੱਕ ਨਈ ਚੀਜ਼ ਆਪਕੋ ਦੇਖਣੇ ਕੋ ਮਿਲੇਗੀ, ਤੋ ਪਲੀਜ਼ ਜਾ ਕੇ ਦੇਖ ਕੇ ਆਈਏ, ਹਮੇ ਬਤਾਈਏ ਆਪਕੋ ਕੈਸਾ ਲਗਾ, ਆਪਣਾ ਫੀਡਬੈਕ ਦੀਜੀਏ, ਸੋ ਦੈਟ ਅਗਲੇ ਪ੍ਰੋਜੈਕਟ ਕੇ ਲਈ ਵੀ ਕੈਨ ਵਰਕ ਔਨ ਦੈਟ ਐਂਡ ਗਿਵ ਯੂ ਬੈਟਰ ਫਿਲਮਸ ਟੂ ਵਾਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜਿਵੇਂ ਸਾਰਿਆਂ ਨੇ, ਮੇਰੇ ਕੋਸਟਾਰਸ ਨੇ ਵੀ ਦੱਸਿਆ, ਫਿਲਮ ਆ ਰਹੀ ਹੈ ਜੀ 24 ਤਰੀਕ ਨੂੰ, ਗੁੜੀਆ, ਸੋ ਸਾਰੇ ਜਾਣੇ ਪਲੀਜ਼ ਜਾਓ, ਫੈਮਿਲੀ ਨਾਲ ਜਾਓ, ਫੈਮਿਲੀ ਨਾਲ ਵੀ ਜਾ ਸਕਦੇ ਹੋ ਤੁਸੀਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਸੋ ਸਾਰੇ ਜਾਣੇ ਪਲੀਜ਼ ਹੁੰਮ ਹੁਮਾ ਕੇ ਪਹੁੰਚੋ, ਐਂਡ ਜਿਵੇਂ ਸਾਵਨ ਹੋਰਾਂ ਨੇ ਕਿਹਾ ਸੀਗਾ ਕਿ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਫਿਲਮ, ਬਟ ਇੱਕ ਵਾਰੀ ਜਾਇਓ ਜ਼ਰੂਰ, ਅੱਛੀ ਲੱਗੇ ਤਾਂ ਵੀ ਦੱਸਿਓ, ਬੁਰੀ ਲੱਗੇ ਤਾਂ ਵੀ ਦੱਸਿਓ, ਤਾਂ ਕਿ ਅਸੀਂ ਅੱਗੇ ਤੋਂ ਹੋਰ ਬੈਟਰ ਕਰਨ ਦੀ ਕੋਸ਼ਿਸ਼ ਕਰੀਏ, ਐਂਡ ਥੈਂਕ ਯੂ ਸੋ ਮੱਚ ਵਾਂਸ ਅਗੇਨ। 24 ਤਰੀਕ ਨੂੰ ਗੁੜੀਆ ਆ ਰਹੀ ਆ, ਸਾਰੇ ਜਾਣੇ ਪਲੀਜ਼ ਜ਼ਰੂਰ ਜਾਇਓ, ਇੱਕ ਵਾਰੀ ਜ਼ਰੂਰ ਜਾਇਓ, ਬਸ ਅਸੀਂ ਕੁਛ ਡਿਫਰੈਂਟ ਟਰਾਈ ਕੀਤਾ। ਥੈਂਕ ਯੂ ਸੋ ਮਚ ਜੀ, ਗੱਲ ਕਰਕੇ ਬਹੁਤ ਚੰਗਾ ਲੱਗਾ। ਸੋ ਦੋਸਤੋ, ਗੁੜੀਆ ਫਿਲਮ ਦੀ ਸਟਾਰ ਕਾਸਟ ਸਾਡੇ ਨਾਲ, ਇੰਟਰਵਿਊ ਕਿਵੇਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਦੇਖਦੇ ਰਹੋ ਕਿੱਦਾਂ।